ਰਾਜ ਵਿਆਹ ਭਾਈ ਬੱਚਿਆਂ ਨੂੰ ਇਬਾਦਤ ਪੈ ਕਰਦੇ ਆ, ਨਾ ਪੁੱਤਰ ਆਈ ਨਾ ਧੀ ਤਾਂ ਆਈ, ਮੈਂ ਰਾਹ ਮੰਗੇ ਆਪੇ ਰਾਹ ਛੋੜਨਾ ਦਿੱਤਾ। ਪਰ ਕੁਰਾਨ ਦੀ ਕਸਮ ਹੈ ਬਾਜ਼ਾਰ ਹੈ ਜਿੱਥੇ ਰਾਹ ਮੰਗਿਆ ਇਹ ਛੱਡਦੀ ਆਈ ਨਾ। ਜਿਵੇਂ ਮੇਰਾ ਭਾਈ ਵਿਆਹਦਾ ਦੀਵਾਰਾਂ ਪਈਆਂ ਰੋਂਦੀਆਂ, ਦੀਵਾਰਾਂ ਰੋਵੇ ਨੇ, ਪੱਥਰ ਰੋਵੇ, ਹਰ ਮਖਲੂਕ ਹੁਸੈਨ ਨੂੰ ਰੋਵੇ। ਰਾਣਾ ਜੀ ਮਲਕ ਜੀ ਇਜਾਜ਼ਤ ਹੈ, ਮੈਂ ਅਗਰ ਪੜ੍ਹਦਾ ਤੋ ਬੇਟਾ ਜੋ ਮੈਂ ਪੜ੍ਹਨਾ ਚਾਹ ਰਹੀ ਉਹ ਪੜ੍ਹਦਾ, ਫਿਰ ਨਤੀਜਾ ਕੁਝ ਹੋਰ ਹੋ ਜਾ ਸੀ। ਇੱਥਾਂ ਹੀ ਪਿਓ ਕਹਿੰਦਾ ਅਗਲਾ ਵਿਹਣ ਕੀਤਾ ਸੀ, ਬਾਬਾ ਤੁਹਾਡੇ ਬਾਅਦ ਖੈਮੇ ਜਲਾ ਜਾਂਦੇ, ਬਾਬਾ ਮੇਰੀ ਭੈਣ ਦਾ ਦਾਜ ਲੁੱਟਿਆ ਨੇ, ਮੇਰੀ ਅਫੁੱਫੀਆਂ ਦੇ ਬੁਰਕੇ ਲੁੱਟੇ ਨੇ, ਬਾਬਾ ਸਨ ਆਣ ਚੜ ਉੱਠਾਂ ਤੇ ਬਹਾ ਜਾਂਦੇ। ਬੱਚੇ ਨਾ ਸਮਝੇ ਹੋਵੇ ਤਾਂ ਅਣ ਚੜ ਉੱਠ, ਉਸ ਨੂੰ ਆਦਿਨ ਜੀ ਦੀ ਉਮਰ ਪੂਰੀ ਨਾ ਹੋਵੇ ਤੇ ਅਜਾ ਸਵਾਰੀ ਕਿਸੇ ਨਾ ਕੀਤੀ ਹੋਵੇ। ਬਾਬਾ ਸਾਡੇ ਉੱਠ ਘੋੜਿਆਂ ਨਾਲ ਬਜਾਏ ਨੇ, ਰੋ ਰੋ ਕੇ ਪਈ ਆਦੀ ਹੈ, ਬਾਬਾ ਇੱਕ ਮੰਜ਼ਲ ਤੇ ਮੈਂ ਕਾਫਲੇ ਤੂੰ ਰਹਿ ਗਈ ਆ, ਬਾਬਾ ਮੈਂ ਯਤੀਮ ਜਵਾਂ ਮੈਂ ਲੱਭਣ ਵਾਸਤੇ ਮੇਰੀਆਂ ਫੁੱਫੀਆਂ ਵੀ ਲੱਥੀਆਂ, ਮੇਰਾ ਸਜਾਦ ਵੀ ਲੱਥਾ, ਬਾਬਾ ਉਹਨਾਂ ਤੂੰ ਪਹਿਲੇ ਮੈਂ ਤੇਰੇ ਕਾਤਲ ਨੂੰ ਲੱਭ ਪਈ ਆ, ਮੈਨੂੰ ਘੋੜੇ ਨਾਲ ਭਜਦੇ ਰੇ ਮੇਰੀ ਅਤਲੀਆ ਜ਼ਖਮੀ ਲੈ। ਯਾ ਹੁਸੈਨ ਅਲ ਜਲੀਆ ਵਲੀ ਉਲ ਅਮਰ ਅਲ ਜਲੀਆ ਬਕੀਅਤੁਲਾਹ ਅਲਾਜ਼ਮ। ਆ ਮੇਰਾ ਭਾਗ ਵਾਰਿਸ ਇਹਨਾਂ ਨੂੰ ਕੂਕਾ ਮਾਰ ਕੇ ਰੋਂਦਾ ਵੇਖੋ, ਇਹਨਾਂ ਆਜ਼ਾਦਾਰਾਂ ਦੇ ਨੌਜਵਾਨਾਂ ਦੇ ਮਾਤਮ ਤੇ ਆਪ ਗਵਾਹ ਬਣ ਜਾਓ। ਭਈਆ ਜੀ ਬਾਬਾ ਮੈਂ ਪਾਣੀ ਮੰਗਦੀ ਆਈ ਤਾਂ ਮੈਨੂੰ ਵੀ ਖਾ ਕੇ ਵੀਰ ਛੁੜੇਂਦੇ ਆਏ ਨੇ। ਇੱਕ ਸਤਰ ਯਾਦ ਆ ਗਈ, ਪੜ੍ਹੀ ਜਾਵਾ। ਭਈ ਆਦੀਏ ਬਾਬਾ ਹਰ ਕਹਿਣ ਦੀ ਪਿਆਸ ਮੁੱਕੀ, ਤੇਰੀ ਧੀ ਦੀ ਪਿਆਸ ਨਹੀਂ ਮੁੱਕੀ, ਹੁਸੈਨ ਆਦਨ ਕਿਉਂ ਆਦੀਏ ਪਾਣੀ ਉਹ ਵੰਡੇਂਦਾ ਹਾਈ ਜੈ ਮੇਰੇ ਦੁਰ ਲਹਾਇਆ, ਮੈਨੂੰ ਡਰ ਲੱਗਦਾ ਹੈ। ਕੁਝ ਨਾ ਆਖੋ ਭਾਈ, ਕੁਝ ਨਾ ਆਖੋ ਭਾਈ, ਛੋੜ ਦਿਓ ਤੁਸੀਂ ਆਪਣਾ ਮਾਤਮ ਕਰੋ, ਛੋੜ ਦਿਓ। ਜਾਂਦਾ ਜਿਵੇਂ ਦਿਲ ਲੈ ਜਮਾਤਮ ਕਰੇ, ਮਰ ਕਿਸੇ ਨਹੀਂ ਜਾਣਾ, ਮੈਂ ਫਿਰ ਵੀ ਆਦਾ ਜ਼ਿੰਦਾ ਵੈਸੋ ਜੀਂਦੇ ਵੈਸੋ, ਮਾਵਾਂ ਭੈਣਾਂ ਨਸੀਬ ਹੋ ਸੋ। ਬਾਬਾ ਜੀ ਤੂੰ ਅੰਦਾਦੀ ਦਾ ਵਾਸਤਾ ਸਹੀ ਆਜ਼ਾਦਾ, ਹੁਣ ਮਾਤਮ ਕਰਿਆ ਵੀ ਸਹੀ, ਸਯਾਦ ਮੁਕਾਉਣ ਚਲਿਆ ਵੀ ਸਹੀ, ਅਗਲਾ ਵੈਣ ਬਾਬਾ ਮੈਂ ਐਡੀ ਤਸੀਆਂ ਮੌਤ ਆਵੇਂਦੀ, ਇਹ ਜੁਮਲਾ ਮੈਂ ਨਾ ਪੜ੍ਹਨਾ ਪਾਉਂਦਾ। ਆਦੀਏ ਬਾਬਾ ਮੈਂ ਐਡੀ ਤਸੀਆਂ, ਮੇਰਾ ਗੋਸ਼ਤ ਹੱਡੀਆਂ ਤੂੰ ਵੱਖਰਾ ਹੋ ਗਿਆ, ਬਾਬਾ ਪਿਆਸ ਦੀ ਵਜ੍ਹਾ ਤੂੰ ਮੈਂ ਢੇਰ ਬੋਲ ਨਹੀਂ ਸਕਦੀ, ਕੁਝ ਦੁੱਖ ਮੈਂ ਦੱਸੇ 38 ਵਾਲਾ ਪੜਦਾ, ਕੁਝ ਦੁੱਖ ਮੈਂ ਦੱਸੇ ਨੇ, ਕੁਝ ਮੇਰੇ ਗਵਾਹਾਂ ਕੋਲੋਂ ਸੁਣ ਲੈ। ਹੁਸੈਨ ਆਦਿਨ ਕਿਹੜੇ ਗਵਾਏ ਨੀ, ਸਜਾ ਤਬਾਹ ਕਰ ਤੂੰ ਪੁੱਛਾ, ਤੇਰੀ ਮਾਂ ਤੂੰ ਪੁੱਛਾ, ਜਾਂ ਆਪਣੀਆਂ ਭੈਣਾਂ ਤੂੰ ਜਾ ਪੁੱਛਾ। ਆਦੀਏ ਬਾਬਾ ਉਹਨਾਂ ਕੋਲੋਂ ਕਿਉਂ ਪੁੱਛਦਾ ਹੈ, ਰੁਖਸਾਰ ਗਵਾ ਦੀ ਤੇਰੀ ਦੇ ਜਿਹੜੇ ਸ਼ਾਮੀ ਅਜ਼ੁਲਾ ਕਮਾਏ ਪਹਿਲੇ ਦੌਰ ਲਾਏ ਨੇ। ਬਿਠਾ ਲਓ ਸੰਭਾਲ ਲਓ ਸੰਭਾਲ ਲਓ, ਅੱਜ ਛੱਡ ਦਿਓ ਆ ਸਈਆ ਦਾਦਾ, ਮਰ ਕਿਸੇ ਨਹੀਂ ਜਾਵਣਾ, ਪਰਦੇਦਾਰਾਂ ਜਨਾਜ਼ਾ ਬਰਾਮਦ ਕਰ ਲਵਣਾ, ਬਾਕੀ ਹਿੱਸਾ ਫਿਰ ਕਦੀ ਪੜ। ਇੱਕ ਮਿੰਟ ਬੰਦੇ ਹੋ ਜ਼ਰਾ, ਇੱਕ ਮਿੰਟ ਤੁਹਾਨੂੰ ਮਾਸੂਮਾਂ ਦਾ ਵਾਸਤਾ ਹੈ, ਬੀਬੀ ਦਾ ਵਾਸਤਾ ਹੈ ਪੁੱਤਰ, ਇੱਕ ਮਿੰਟ ਬੰਦੇ ਹੋ ਜਵਾਨੋ, ਇੱਕ ਮਿੰਟ ਬੰਦੇ ਹੋ, ਮੈਂ ਇੱਕ ਵੈਂਡ ਕਰਾਂ, ਇੱਕ ਮਿੰਟ ਬੰਦੇ ਹੋ ਤਾਂ ਮੈਂ ਇੱਕ ਵੈਂਡ ਕਰਾਂ ਜਵਾਨੋ। ਬਾਬਾ ਜੀ ਜ਼ਰਾ ਆਪਣੇ ਸਾਹਮਣੇ ਵਾਲਾ ਬੰਦਾ ਬਿਠਾਓ, ਸਈਆ ਬੜਾ ਔਖਾ ਵੈਣ ਹੈ, ਪੱਥਰ ਲਿਆਓ ਨਾ ਪੱਥਰ ਤੇ ਉਹ ਲਿਆ ਕੇ ਰੱਖੋ। ਉਹ ਰੋ ਬੋਸਨ ਅਬ ਨਤੀਜਾ ਜਾਣੇ ਤੇ ਸ਼ਾਮ ਵਾਲੀ ਜਾਣੇ, ਅਬ ਨਤੀਜਾ ਜਾਣੇ ਤੇ ਜ਼ਖਮੀ ਕੰਨਾਂ ਵਾਲੀ ਜਾਣੇ। ਜਦਾ ਆਖਿਆ ਪਹਿਲੇ ਦੌਰ ਲਾਏ ਨੇ, ਹੁਸੈਨ ਆਦਨ ਦੂਰਾਂ ਦਾ ਬੜਾ ਅਰਮਾਨ ਨਹੀਂ। ਆਦੀਏ ਬਾਬਾ ਇਤਨਾ ਦੂਰਾਂ ਦਾ ਅਰਮਾਨ ਨਹੀਂ ਜਿਤਨਾ ਲਹਾਵਣ ਦੇ ਤਰੀਕੇ ਦਾ ਅਰਮਾਨ ਹੈ। ਹੁਸੈਨ ਆਦਨ ਦੱਸ ਤਾਂ ਸਹੀ ਕਿਵੇਂ ਲੱਥੇ ਨ, ਪਿਓ ਦਾ ਸਰ ਚੁੰਮ ਕੇ ਆਦੀਏ ਉਸ ਇੰਜ ਨਹੀਂ ਲਾਏ, ਉਹ ਜਿਵੇਂ ਪਾਵੇਂਦੇ ਨੇ ਦੌਰਾ ਹਨਖਾ ਸਈਆ ਮਨ ਦੇ ਹੱਥ ਪਾ ਕੁੰਡਿਆ।
اکبر دا سر پرواہ